हाँ जी नमस्कार जी, स्वागत है तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਆਪਾਂ ਜਿਹੜੇ ਹੈਗੇ ਨੇ ਅੱਗੇ ਹੁਣ ਸੈਕੰਡ ਪਾਰਟ ਹੈ ਆਪਣਾ ਬਾਇਓ ਦਾ। ਇਹਦੇ ਵਿੱਚ ਆਪਾਂ ਜਿਹੜੇ ਅੱਗੇ ਵਾਲੇ ਕੁਐਸਚਨ ਆਪਣੇ ਰਹਿ ਗਏ ਸੀਗੇ ਤਾਂ ਉਹ ਆਪਾਂ ਹੁਣ ਕੰਪਲੀਟ ਕਰਨੇ ਆ। 1 ਤੋਂ ਲੈ ਕੇ 48 ਤੱਕ ਜਿਹੜੇ ਕੁਐਸਚਨ ਸੀਗੇ ਆਪਾਂ ਫਸਟ ਪਾਰਟ ਦੇ ਵਿੱਚ ਆਲਰੇਡੀ ਕਵਰ ਕਰ ਚੁੱਕੇ ਹਾਂ ਤੇ ਅੱਗੇ ਜਿਹੜੇ ਹੈਗੇ ਨੇ 49 ਤੋਂ ਹੁਣ ਸ਼ੁਰੂ ਕਰਦੇ ਹਾਂ। 49 क्वेश्चन की द सोर्स ऑफ डिजास्ट एंजाइम इन सैलिवरी ग्लैंड। ਜਿਹੜਾ डिजास्ट एंजाइम है ये कितने होंगे अपनी सैलिवरी जी ग्लैंड होंगी ग्लैंड होंगे ने ਉਹਦੇ ਵਿੱਚ ਹੁੰਦਾ। टोटल नंबर ऑफ इंटरनल ट्रांजिशन एलिमेंट किन्ने होंगे ने 29। ਕਿਹੜੇ ਵਿਟਾਮਿਨ है ਜਿਹੜੀ कि कोई भी वेजिटेरियन फूड ਦੇ ਵਿੱਚ नहीं पाई जाती। नेम द विटामिन विच इज नॉट फाउंड इन एनी नॉन वेजिटेरियन फूड। ठीक है, नॉन वेज ਦੇ ਵਿੱਚ ਕਿਹੜੀ ਵਿਟਾਮਿਨ नहीं पाई जाती वो है विटामिन सी। विच आर दी फैट सोल्यूबल विटामिन ਕਿਹੜੀਆਂ ਨੇ कैल्सीफिरोल कार्टेनोल ते टोकोफिरोल। दो तरह के विटामिन होंगे ने, एक होंगे अपने को फैट सोल्यूबल विटामिन ते दूजे होंगे ने अपने को वाटर सोल्यूबल विटामिन। ठीक है, जे फैट सोल्यूबल की गल की गई है यानी कि फैट सोल्यूबल है कैल्सीफिरोल कार्टीन ते टोकोफिरोल। उस तो बाद है नैक्सट क्वेश्चन है व्हाट इज द मोस्ट आइडियल फूड फॉर न्यू बोर्नस। ਜਿਹੜੇ ਨਵੇਂ ਬੱਚੇ ਪੈਦਾ ਹੁੰਦੇ ਨੇ ਉਹਨਾਂ ਵਾਸਤੇ ਸਭ ਤੋਂ ਵਧੀਆ ਫੂਡ ਕਿਹੜਾ ਹੈ? ਮਦਰ ਦਾ ਮਿਲਕ। DNA RNA ਕੀ ਹੈ? ਇਹ ਨਿਊਕਲਿਕ ਐਸਿਡ ਨੇ ਦੋਨੋਂ। ਦੀ ਪੰਜੈਂਟ ਸਮੈਲ ਆਫ ਅਰੋਮਾ ਆਫ ਪਰਫਿਊਮ ਇਜ਼ ਆਇਡੈਂਟੀਫਾਈਡ ਵਿਚ ਪਾਰਟ ਆਫ ਦੀ ਬ੍ਰੇਨ। ਜਿਹੜੀ ਕੋਈ ਵੀ ਪਰਫਿਊਮ ਹੁੰਦਾ ਉਹਦੀ ਜਿਹੜੀ ਸਮੈਲ ਹੁੰਦੀ ਹੈ ਉਹ ਅਰੋਮਾ, ਉਹਨੂੰ ਫ੍ਰੈਗਰੈਂਸ ਨੂੰ ਅਰੋਮਾ ਕਹਿੰਦੇ ਨੇ ਤੇ ਉਹ ਆਪਣੇ ਦਿਮਾਗ ਦੀ ਕਿਹੜੀ ਪਾਰਟ ਦੁਆਰਾ ਸੁੰਘੀ ਜਾਂਦੀ ਹੈ? ਉਹ ਹੁੰਦੀ ਹੈ ਆਪਣਾ ਜਿਹੜਾ ਸੈਰੇਬਰਮ ਹੁੰਦਾ ਦਿਮਾਗ ਦਾ ਪਾਰਟ ਹੈ। ਠੀਕ ਹੈ, ਅਲੱਗ-ਅਲੱਗ ਪਾਰਟ ਹੁੰਦੇ ਨੇ ਤੇ ਉਹਦੇ ਵਿੱਚ ਇੱਕ ਸੈਰੇਬਰਮ ਹੁੰਦਾ ਜਿਹੜਾ ਕੋਈ ਵੀ ਪਰਫਿਊਮ ਦੀ ਫ੍ਰੈਗਰੈਂਸ ਹੈ ਉਹਨੂੰ ਸੈਂਸ ਕਰਦਾ। यूरीन ਜਿਹੜਾ ਹੈਗਾ ਉਹ ਬੈਡ ਸਮੈਲ ਦਿੰਦਾ। ਕਿਉਂ? ਕਿਉਂਕਿ ਉਹਦੇ ਵਿੱਚ ਯੂਰੀਆ ਹੁੰਦਾ ਡਿਊ ਟੂ ਯੂਰੀਆ ਇਜ਼ ਮੈਕਸਿਮਮ। ਯੂਰੀਆ ਜਿਹੜਾ ਹੈ ਸਭ ਤੋਂ ਜ਼ਿਆਦਾ ਮੈਕਸਿਮਮ ਕੁਆਂਟੀਟੀ ਦੇ ਵਿੱਚ ਕਿੱਥੇ ਹੁੰਦਾ? ਯੂਰੀਨ ਦੇ ਵਿੱਚ। ਉਸ ਤੋਂ ਬਾਅਦ ਰੈਸਪੀਰੇਟਰੀ ਐਕਟੀਵਿਟੀ ਕੰਸਿਸਟ ਆਫ ਕੋਈ ਵੀ ਆਪਾਂ ਜਿਹੜੀ ਹੈਗੀ ਰੈਸਪੀਰੇਟਰੀ ਐਕਟੀਵਿਟੀ ਯਾਨੀ ਕਿ ਸਾਹ ਲੈਣ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਕੰਸਿਸਟ ਆਫ એનર્ਜੀ ਦੀ ਜ਼ਰੂਰਤ ਪੈਂਦੀ ਹੈ। ਸ਼ੂਗਰ ਇਨ ਰਿਸਪੀਰੇਸ਼ਨ ਉਹ ਕੀ ਹੁੰਦਾ? ਸ਼ੂਗਰਸ ਇਨ ਰਿਸਪੀਰੇਸ਼ਨ ਕੀ ਹੈਲਪ ਕਰਦੇ ਨੇ? ਆਕਸੀਡੇਸ਼ਨ ਦੇ ਵਿੱਚ। ਦੋ ਤਰ੍ਹਾਂ, ਇੱਕ ਹੁੰਦੀ ਹੈ ਆਕਸੀਡੇਸ਼ਨ, ਇੱਕ ਹੁੰਦਾ ਰਿਡਕਸ਼ਨ। ਆਕਸੀਡੇਸ਼ਨ ਕੀ ਹੁੰਦਾ? ਆਕਸੀਜਨ ਦੀ ਇਨਟੇਕ ਕਰਨਾ ਤੇ ਰਿਡਕਸ਼ਨ ਕੀ ਹੁੰਦਾ? ਕਾਰਬਨ ਡਾਈਆਕਸਾਈਡ ਦਾ ਬਾਹਰ ਨਿਕਾਲਣਾ। ਨੈਕਸਟ ਕੁਐਸਚਨ ਹੈ 60 ਥਰੂ ਵਿਚ ਫੂਡ ਇਜ਼ ਡਾਈਜੈਸਟਡ ਇਨ ਦੀ ਸਟੋਮਕ। ਆਪਣੇ ਢਿੱਡ ਦੇ ਵਿੱਚ ਜਿਹੜਾ ਫੂਡ ਹੈ ਉਹ ਕਿਵੇਂ ਡਾਈਜੈਸਟ ਹੁੰਦਾ? ਥਰੂ ਐਸਿਡਿਕ ਮੀਡੀਅਮ ਰਾਹੀਂ ਜਿਹੜਾ ਡਾਈਜੈਸਟ ਹੁੰਦਾ। ਫਰਟੀਲਾਈਜੇਸ਼ਨ ਆਫ ਦੀ ਜਿਹੜਾ ਐਗ ਦਾ ਫਰਟੀਲਾਈਜੇਸ਼ਨ ਹੁੰਦੀ ਹੈ ਉਹ ਕਿੱਥੇ ਹੁੰਦਾ? ਉਹ ਫੈਲੋਪੀਅਨ ਟਿਊਬਸ ਜਿਹੜੀਆਂ ਹੁੰਦੀਆਂ ਨੇ ਉਹਦੇ ਵਿੱਚ ਹੁੰਦਾ। ਐਂਟੀਬਾਇਓਟਿਕ ਐਮਫੀਸੀਲੀਨ ਇਜ਼ ਓਬਟੇਨਡ ਫਰੋਮ ਜਿਹੜਾ ਐਮਫੀਸੀਲੀਨ ਹੈ ਇਹ ਕਿੱਥੋਂ ਆਪਾਂ ਨੂੰ ਮਿਲਦਾ? ਇਹ ਬੈਕਟੀਰੀਆ ਤੋਂ ਮਿਲਦਾ ਹੈ। ਵਿਚ ਸਬਸਟੈਂਸ ਇਜ਼ ਆਫਨ ਡੈਫੀਸ਼ੀਐਂਟ ਬਾਈ ਡੀਹਾਈਡਰੇਸ਼ਨ। ਇਹ ਆਪਾਂ ਪਹਿਲਾਂ ਵੀ ਕਰਕੇ ਆ। ਸੋਡੀਅਮ ਕਲੋਰਾਈਡ ਦੀ ਜਿਹੜਾ ਹੈਗਾ ਡੀਹਾਈਡਰੇਸ਼ਨ ਨਾਲ ਕੀ ਹੁੰਦਾ? ਸੋਡੀਅਮ ਕਲੋਰਾਈਡ ਘੱਟ ਹੋ ਜਾਂਦਾ। ਮਾਲ ਨਿਊਟ੍ਰੀਸ਼ਨ ਅਕਰ ਡਿਊ ਟੂ ਲੈਕ ਆਫ ਪ੍ਰੋਟੀਨ। ਜੇਕਰ ਆਪਾਂ ਪ੍ਰੋਟੀਨ ਘੱਟ ਮਾਤਰਾ ਦੇ ਵਿੱਚ ਲਾਂਗੇ ਤਾਂ ਉਹਦੇ ਨਾਲ ਕੀ ਹੈ? ਮਾਲ ਨਿਊਟ੍ਰੀਸ਼ਨ ਦਾ ਸ਼ਿਕਾਰ ਹੋ ਜਾਏਗਾ। ਮਾਲ ਨਿਊਟ੍ਰੀਸ਼ਨ ਕੀ ਹੁੰਦਾ? ਜਿਹੜੇ ਤੁਸੀਂ ਬੱਚੇ ਦੇਖੇ ਹੋਣੇ यानी कि पतले पतले ਜਿਹੜੇ ਹੱਡੀਆਂ ਦਿਖਦੀਆਂ ਰਹਿੰਦੀਆਂ ਜਿਨ੍ਹਾਂ ਦੀਆਂ ਉਹ ਮਾਲ ਨਿਊਟ੍ਰੀਸ਼ਨ ਦਾ ਸ਼ਿਕਾਰ ਹੁੰਦੇ ਨੇ, ਉਹਨੂੰ ਕਹਿੰਦੇ ਨੇ ਮਾਲ ਨਿਊਟ੍ਰੀਸ਼ਨ। ਉਹਨਾਂ ਨੂੰ ਪ੍ਰੋਟੀਨ ਸਹੀ ਮਾਤਰਾ ਦੇ ਵਿੱਚ ਨਹੀਂ ਮਿਲਦਾ ਜਿਸ ਕਾਰਨ ਉਹ ਮਾਲ ਨਿਊਟ੍ਰੀਸ਼ਨ ਦਾ ਸ਼ਿਕਾਰ ਹੁੰਦੇ ਨੇ। ਮੈਂਟਲ ਐਂਡ ਫਿਜ਼ੀਕਲ ਡਿਵੈਲਪਮੈਂਟ ਆਫ ਚਿਲਡਰਨ ਬਿਕਮ ਇੰਪੇਅਰਡ ਡਿਊ ਟੂ ਲੈਕ ਆਫ ਥਾਇਰੋਕਸਿਨ। ਮੈਂਟਲ ਤੇ ਜਿਹੜੀ ਫਿਜ਼ੀਕਲ ਡਿਵੈਲਪਮੈਂਟ ਹੁੰਦੀ ਹੈ ਕਿਸੇ ਵੀ ਬੱਚੇ ਦੀ, ਠੀਕ ਹੈ, ਉਹ ਇੰਪੇਅਰਡ ਜਿਹੜੀ ਹੈਗੀ ਹੈ ਉਹ ਕਿਹਦੇ ਕਾਰਨ? ਕਿਉਂ ਜਿਹੜੀ ਹੈਗੀ ਉਹ ਠੀਕ ਨਹੀਂ ਹੋ ਪਾਉਂਦੀ? ਥਾਇਰੋਕਸਿਨ ਦੀ ਕਮੀ ਕਾਰਨ। ਮੇਨ ਫੰਕਸ਼ਨ ਆਫ RNA ਦਾ ਕੀ ਹੈ? ਸਿੰਥੇਸਿਸ ਆਫ ਪ੍ਰੋਟੀਨ। ਜਿਹੜਾ ਪ੍ਰੋਟੀਨ ਹੈ ਉਹਨੂੰ ਤੋੜਨਾ RNA ਦਾ ਮੇਨ ਫੰਕਸ਼ਨ ਹੁੰਦਾ ਹੈ। ओल्ड एज इन ह्यूमन कम ड्यू टू डिसअपीयरेंस ऑफ विच ग्लैंड? थाइमस। ओल्ड एज इन ह्यूमन कम्स ਜਿਹੜੀ मतलब किसी भी मतलब ह्यूमन बीइंग ਦੇ ਵਿੱਚ ओल्ड एज ਜਿਹੜੀ ਹੈਗੀ ਹੈ डिसअपीयर होनी शुरू हो जाती है। कम्स ड्यू टू द डिसअपीयरेंस ऑफ किहदे कारण? थाइमस ਜਿਹੜਾ ਗਲੈਂਡ ਹੈ ਉਹਦੇ ਕਾਰਨ ਜਿਹੜਾ ਹੈਗਾ ओल्ड एज ਜਿਹੜੀ ਹੈਗੀ ਉਹ डिसअपीयर होनी शुरू हो जाती है। ਲੈਕਰੀਮਲ ਗਲੈਂਡ ਸੀਕ੍ਰੇਟ ਟੀਅਰ। ਆਪਣੇ ਜਿਹੜੇ ਅੱਖਾਂ ਚੋਂ ਅੰਜੂ ਆਉਂਦੇ ਨੇ ਉਹ ਕਿਹੜੇ ਗਲੈਂਡ ਕਰਦੇ ਨੇ? ਲੈਕਰੀਮਲ ਗਲੈਂਡਸ ਹੁੰਦੇ ਨੇ ਉਹ ਮਤਲਬ ਉਹ ਹੈਲਪ ਕਰਦੇ ਨੇ ਅੱਖਾਂ ਚੋਂ ਅੰਜੂ ਆਉਣ ਵਾਸਤੇ। ਪ੍ਰੋਟੀਨ ਐਮੀਨੋ ਐਸਿਡ ਇਹ ਆਪਾਂ ਪਹਿਲਾਂ ਕੀਤਾ ਹੋਇਆ। ਪ੍ਰੋਟੀਨ ਇਜ਼ ਅ ਰਿਜ਼ਲਟ ਆਫ એનર્ਜੀ ਮਾਲ ਨਿਊਟ੍ਰੀਸ਼ਨ। ਬਾਲ ਚੱਕਿਆ ਮਾਰਸ ਇੰਪੋਰਟੈਂਟ ਨਹੀਂ ਹੈ ਇੰਨਾ। ਵੇਅਰ ਇਜ਼ ਦਾ ਇਹ ਇੰਪੋਰਟੈਂਟ ਹੈ। ਬਲੱਡ ਮੈਰੋ ਕਿੱਥੇ ਹੁੰਦੀ ਹੈ? ਬੋਨ ਮੈਰੋ ਦੇ ਵਿੱਚ। ਇਹ ਤੁਸੀਂ ਫਿਲਮ ਵੀ ਦੇਖਿਆ ਹੋਣਾ ਜਿਹਦੇ ਵਿੱਚ ਕ੍ਰਿਸ਼ ਦੀ ਫਿਲਮ ਦੇਖੀ ਹੋਣੀ, ਕ੍ਰਿਸ਼ 3, ਉਹਦੇ ਵਿੱਚ ਉਹਨੂੰ ਬੋਨ ਮੈਰੋ ਚਾਹੀਦਾ ਹੁੰਦਾ। ਪਤਾ ਨਹੀਂ ਕਿਹੜਾ ਐਕਟਰ ਹੁੰਦਾ ਬੋਨ ਮੈਰੋ ਬਲੱਡ ਮੈਰੋ ਦੇ ਵਿੱਚ ਹੁੰਦਾ। ਵਿਚ ਐਲੀਮੈਂਟ ਆਰ ਫਾਊਂਡ ਇਨ ਦਾ ਹਾਈਐਸਟ ਅਮਾਊਂਟ ਇਨ ਦਾ ਹਿਊਮਨ ਬੋਡੀ। ਸਭ ਤੋਂ ਜ਼ਿਆਦਾ ਆਪਣੇ ਸਰੀਰ ਦੇ ਵਿੱਚ ਕਿਹੜਾ ਐਲੀਮੈਂਟ ਪਾਇਆ ਜਾਂਦਾ? ਆਕਸੀਜਨ। ਠੀਕ ਹੈ। 73 ਕੁਐਸਚਨ ਹੈ ਵਿਚ ਡਿਜ਼ੀਜ਼ ਅਰਾਈਜ਼ ਡਿਊ ਟੂ ਦੀ ਐਕੂਮੂਲੇਸ਼ਨ ਆਫ ਯੂਰੀਨਰੀ ਕ੍ਰਿਸਟਲ ਟੂ ਇਨ ਜੁਆਇੰਟ। ਕਿਹੜੀ ਬਿਮਾਰੀ ਹੁੰਦੀ ਹੈ? ਕਿਹੜੀ ਡਿਜ਼ੀਜ਼ ਹੁੰਦੀ ਹੈ? ਗਾਊਟ। ਬਲੱਡ ਗਰੁੱਪ ਪ੍ਰੋਵਾਈਡਰ। ਵਟ ਇਜ਼ ਦਾ ਬਲੱਡ ਗਰੁੱਪ ਆਫ ਅ ਪ੍ਰੋਵਾਈਡਰ? ਪ੍ਰੋਵਾਈਡਰ ਦਾ ਬਲੱਡ ਗਰੁੱਪ ਕਿਹੜਾ ਹੁੰਦਾ? ਜਿਹੜਾ ਦੇਣ ਵਾਲਾ ਹੋ।
ਉਸ ਤੋਂ ਬਾਅਦ ਵਟ ਇਜ਼ ਦੀ ਕੰਡੀਸ਼ਨ ਡਿਊ ਟੂ ਇਨਕਰੀਜ਼ ਇਨ ਆਰਬੀਸੀ ਇਨ ਦੀ ਬਲੱਡ, ਕੀ ਕੰਡੀਸ਼ਨ ਕੀ ਹੋ ਜਾਊਗਾ ਜੇਕਰ ਆਰਬੀਸੀ ਆਪਣੇ ਬਲੱਡ ਦੇ ਵਿੱਚ ਵੱਧ ਜਾਣ ਤਾਂ ਕੀ ਹੋਊਗਾ, ਪੋਲੀਥੈਮੀਆ। ਮੈਨ ਵਿਦ ਕ੍ਰੋਮੋਸੋਮ ਵਿਲ ਸੀ ਰੈੱਡ ਕਲਰ, ਜਿਹੜਾ ਬੰਦੇ ਨੂੰ ਕ੍ਰੋਮੋਸੋਮਸ ਹੋਵੇ ਉਹ ਬੰਦੇ ਨੂੰ ਰੈੱਡ ਕਲਰ ਹੈ ਉਹ ਗ੍ਰੀਨ ਕਲਰ ਦਾ ਦਿਖੂਗਾ, ਠੀਕ ਹੈ। EEG ਯੂਜ਼ ਟੂ ਫਾਈਂਡ ਦਾ ਫੰਕਸ਼ਨ ਆਫ ਅ ਬ੍ਰੇਨ, ਜਿਹੜੀ EEG ਹੈ ਉਹ ਕਿਸ ਲਈ ਕੀਤੀ ਜਾਂਦੀ ਹੈ, ਬ੍ਰੇਨ ਹੈ ਜਿਹੜਾ ਸਹੀ ਫੰਕਸ਼ਨ ਕਰ ਰਿਹਾ ਕਿ ਨਹੀਂ ਉਹਦੇ ਕਾਰਨ ਕੀਤੀ ਜਾਂਦੀ ਹੈ। ਜਿਵੇਂ ਅਲੱਗ-ਅਲੱਗ ਹੁੰਦੇ EEG, ਇੱਕ ਹੁੰਦੇ ECG ਇਲੈਕਟ੍ਰੋਕਾਰਡੀਓਗ੍ਰਾਫ, ਇਹ ਹੁੰਦਾ ਆਪਣਾ ਹਾਰਟ ਦਾ, ਠੀਕ ਹੈ। ਇੱਕ ਐਕਸਰੇ ਹੁੰਦਾ ਹੈ, ਜਿਵੇਂ ਅਲੱਗ-ਅਲੱਗ ਜਿਹੜੀ ਹੁੰਦੀਆਂ ਨੇ। ਉਸ ਤੋਂ ਬਾਅਦ MRI ਕੀਤੀ ਜਾਂਦੀ ਹੈ, ਮੈਗਨੈਟਿਕ ਰਿਜ਼ੋਨੈਂਸ ਇੰਟਰਫੇਸ, ਇਹ ਆਪਣੇ ਬ੍ਰੇਨ ਦੀ ਹੁੰਦੀ ਹੈ ਐਵੇਂ। ਅਪਰੋਕਸੀਮੇਟਲੀ ਹਾਊ ਲੌਂਗ ਡਜ਼ ਅ ਹਾਰਟ ਬੀਟ ਟੇਕ, 0.8 ਸੈਕਿੰਡ ਲੈਂਦੀ ਹੈ ਆਪਣੀ ਹਾਰਟ ਬੀਟ ਕੀ ਬੀਪ ਕਰਨ ਦੇ ਵਿੱਚ, ਠੀਕ ਹੈ। ਜਿਵੇਂ ਆਪਣੀ ਜਿਹੜੀ ਕਿੰਨਾ ਟਾਈਮ ਲੱਗਦਾ ਅਪਰੋਕਸੀਮੇਟਲੀ, ਤਾਂ 0.8 ਸੈਕਿੰਡ ਲੱਗਦਾ। ਵਿਚ ਕਲਾਸ ਆਫ ਬਲੱਡ ਬਿਲੋਂਗਸ ਟੂ ਦਾ ਯੂਨੀਵਰਸਲ, ਕਿਹੜੇ ਬਲੱਡ ਗਰੁੱਪ ਹੈ ਜਿਹੜੇ ਯੂਨੀਵਰਸਲ ਹੁੰਦੇ ਨੇ, AB ਜਿਹੜੇ ਬਲੱਡ ਗਰੁੱਪ ਹੈ ਉਹ ਯੂਨੀਵਰਸਲ ਹੁੰਦੇ। ਅੱਡ ਤਰ੍ਹਾਂ ਦੇ ਬਲੱਡ ਹੁੰਦੇ, ਬਲੱਡ ਹੁੰਦਾ A, B, O, ਸਿੰਪਲ A ਜਾਂ ਸਿੰਪਲ B, ਠੀਕ ਹੈ। ਵਿਟਾਮਿਨ K ਜਿਹੜੀ ਹੈਗੀ ਹੈ ਹੈਲਪ ਕਰਦੀ ਹੈ ਬਲੱਡ ਪਿਊਰੀਫਿਕੇਸ਼ਨ ਦੇ ਵਿੱਚ, ਠੀਕ ਹੈ, ਵਿਟਾਮਿਨ K। BCG ਟੂ ਨਿਊ ਬੋਰਨ ਵੈਨ ਟੂ ਬੀ ਵੈਕਸੀਨੇਟਡ, ਠੀਕ ਹੈ। BCG ਜਿਹੜਾ ਹੈਗਾ BCG ਲਾਈ ਜਾਂਦੀ ਹੈ ਨਵੇਂ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ, ਕਦੋਂ, ਇਮੀਡੀਏਟਲੀ ਆਫਟਰ ਬਰਥ ਤੋਂ ਬਾਅਦ, ਇਮੀਡੀਏਟਲੀ ਜਨਮ ਤੋਂ ਬਾਅਦ ਜਿਹੜਾ ਹੈਗਾ BCG ਲਾਈ ਜਾਂਦੀ ਹੈ। ਡਿਡ ਦਾ ਫਸਟ ਸਕਸੈਸਫੁਲ ਹਾਰਟ ਟ੍ਰਾਂਸਪਲਾਂਟ, ਕਿਹਨੇ ਜਿਹੜਾ ਹੈਗਾ ਫਸਟ ਸਕਸੈਸਫੁਲ ਹਾਰਟ ਟ੍ਰਾਂਸਪਲਾਂਟ ਕੀਤਾ ਸੀਗਾ, CN ਬਰਨਾਰਡ ਨੇ। ਹਾਰਟ ਟ੍ਰਾਂਸਪਲਾਂਟ ਯਾਨੀ ਕਿ ਦਿਲ ਕੱਢ ਕੇ ਦੂਜੇ ਦਿਲ ਲੈਣਾ। ਹਿਊਮਨ ਸਕਿਨ ਦਾ ਕਲਰ ਜਿਹੜਾ ਹੁੰਦਾ ਕਿਹਦੇ ਦੁਆਰਾ ਹੁੰਦਾ, ਮੈਲੇਨਿਨ। ਹਿਊਮਨ ਸਕਿਨ ਕਲਰ ਇਜ਼ ਫਾਊਂਡ ਬਾਈ ਮੈਲੇਨਿਨ, ਜਿਹੜਾ ਆਪਣਾ ਸਕਿਨ ਕਲਰ ਹੈ, ਠੀਕ ਹੈ। ਉਹ ਕੰਟਰੋਲ ਬਲੱਡ ਪ੍ਰੈਸ਼ਰ, ਐਡਰੀਨਲ ਗਲੈਂਡਸ ਜਿਹੜੀਆਂ ਹੁੰਦੀਆਂ ਨੇ ਉਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਕੇ ਰੱਖਦੀਆਂ ਨੇ। ਆਪਾਂ ਨਹੀਂ ਕਹਿੰਦੇ BP ਵੱਧ ਗਿਆ BP ਘਟ ਗਿਆ, ਠੀਕ ਹੈ, ਐਡਰੀਨਲ ਗਲੈਂਡ ਦਾ ਫੰਕਸ਼ਨ ਹੁੰਦਾ। ਬਲੱਡ ਕਲੋਟਿੰਗ ਕਿਹਦੇ ਕਾਰਨ ਹੁੰਦੀ ਹੈ, ਐਮਬੀਨ ਕਾਰਨ। ਹੈਮੋਗਲੋਬਿਨ ਦਾ ਕੀ ਫੰਕਸ਼ਨ ਹੁੰਦਾ ਹੈ, ਕੈਰੀ ਆਕਸੀਜਨ। ਜਿਹੜਾ ਇੰਸਟਰੂਮੈਂਟ ਬਲੱਡ ਪ੍ਰੈਸ਼ਰ ਮੈਜ਼ਰ ਕਰਦਾ ਉਹਨੂੰ ਕਹਿੰਦੇ ਨੇ ਸਫੈਰੋਗਮੋਮੈਨੋਮੀਟਰ। ਵਿਚ ਨਾਈਟ੍ਰੋਜਨਸ ਵੇਸਟ ਐਕੂਮੂਲੇਟ ਇਨ ਦੀ ਬਲੱਡ, ਵਿਚ organ is not working, renal, ਠੀਕ ਹੈ। नेक्स्ट क्वेश्चन कितने गए अपने 88 तक कर लिया आई थिंक अपने, है ना। हाँ, द वर्क ऑफ मेडिसिन, जेड़ा मेडिसिन का की काम होंदा है, टू पंप ब्लड इनटू वेरियस पार्ट ऑफ दी बॉडी, की जेड़ा ब्लड है उन्होंने अलग अलग हिस्सों दे विच प्रोवाइड करना। ह्यूमन हार्ट स्टॉप्स इन द गार्डन, एक केड़ा क्वेश्चन आ गया। द ट्रांसमिशन ऑफ कल्चर फीवर, काला जार फीवर इज ड्यू टू द बाइट ऑफ अ फ्लाई। काला जार जेड़ा बुखार होंदा है किहदे कारण होंदा है, मधुमक्खी दे कट्टन कारण। ह्यूमन ब्लड कलर रैड होंदा हैमोग्लोबिन कारण, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਕਿੰਨੀ ਵਾਰ ਧੜਕਦਾ 70 ਤੋਂ 80 ਵਾਰ ਜਿਹੜਾ ਆਪਣਾ ਹੈਗਾ ਹਾਰਟ ਹੈ ਉਹ ਬੀਪ ਕਰਦਾ ਤੇ ਹੁਣੇ ਆਪਾਂ ਕਰਕੇ ਹਟੇ ਸੀਗੇ। ਲੈਫਟ ਆਰਟਿਕ ਆਰਕ ਇਜ਼ ਵਿਜ਼ੀਬਲ ਇਨ ਮੈਮਾਲੀਆ, ਠੀਕ ਹੈ। ਮਾਰਾਹੰਦਰਾ ਵਿਚ ਇਜ਼ ਅ ਗੇਟਵੇ ਇਜ਼ ਵੇਅਰ, ਮਾਰਾਹੰਦਰਾ ਜਿਹੜਾ ਇੱਕ ਗੇਟਵੇ ਦਾ ਨਾਮ ਹੈ, ਕਿੱਥੇ ਹੁੰਦਾ, ਆਪਣਾ ਜਿਹੜੀ ਖੋਪੜੀ ਸਕਲ ਹੁੰਦੀ ਹੈ ਖੋਪੜੀ ਇਹਦੇ ਵਿੱਚ ਹੁੰਦਾ ਹੈ। ਮਲੇਰੀਆ ਫੇਲਸ ਫਰੋਮ ਫੀਮੇਲ ਐਨਾਫਿਲਸ ਹੂ ਡਿਸਕਵਰਡ ਇਟ, ਜਿਹੜਾ ਮਲੇਰੀਆ ਹੁੰਦਾ ਇਹ ਆਪਾਂ ਨੂੰ ਸਿਰਫ ਫੀਮੇਲ ਜਿਹੜੀਆਂ ਮੋਸਕੀਟੋ ਨੇ ਉਹ ਕੱਟਦੀਆਂ ਨੇ ਉਹਦੇ ਕਾਰਨ ਹੀ ਹੁੰਦਾ ਹੈ ਆਪਾਂ ਨੂੰ ਸਿਰਫ। ਇਹ ਕਿਹਨੇ ਡਿਸਕਵਰ ਕੀਤਾ ਸੀਗਾ, ਰੋਨਾਲਡ ਰੋਜ਼ ਨੇ। ਵਟ ਇਜ਼ ਦਾ ਟਿਸ਼ੂ ਅਟੈਚ ਟੂ ਦੀ ਬੋਨ ਕਾਲਡ ਮਸਲ, ਜਿਹੜਾ ਟਿਸ਼ੂ ਬੋਨ ਦੇ ਨਾਲ ਅਟੈਚ ਹੁੰਦੇ ਨੇ ਉਹਨੂੰ ਕਹਿੰਦੇ ਨੇ ਮਸਲ, ਉਹਨੂੰ ਕਹਿੰਦੇ ਨੇ ਟੈਂਡਨ। ਫਿਬਰੀਓਗੈਨ ਇਜ਼ ਕਨਵਰਟਡ ਇਨਟੂ ਫਿਬਰਿਨ ਬਾਈ ਰੋਮਫਿਨ, ਇਹ ਇੰਪੋਰਟੈਂਟ ਕੁਐਸਚਨ ਨਹੀਂ ਹੈ। ਸਾਇਨਾਈਡ ਡਾਈਜ਼ ਇਨ ਸੈਕਿੰਡ ਡਿਊ ਟੂ ਸਪੈਸੀਫਿਕ ਕਾਰਡੀਅਕ ਅਰੈਸਟ, ਜਿਹੜਾ ਸਾਇਨਾਈਡ ਹੁੰਦਾ ਇਹ ਤੁਹਾਨੂੰ ਪਤਾ ਹੀ ਹੋਣਾ ਸਭ ਤੋਂ ਖਤਰਨਾਕ ਜਿਹੜਾ ਜ਼ਹਿਰ ਹੈ ਸਾਇਨਾਈਡ, ਜੀਭ ਤੇ ਲਾਉਂਦੇ ਹੀ ਸਿਰਫ ਬੰਦਾ ਖਤਮ ਹੋ ਜਾਂਦਾ ਹੈ। ਤੇ ਇਹ ਕਿਉਂ ਹੋ ਜਾਂਦਾ, ਕਿਉਂਕਿ ਇਹ ਸਿੱਧਾ ਜਿਹੜਾ ਦਿਲ ਹੁੰਦਾ ਆਪਣਾ ਦਿਲ ਦਾ ਦੌਰਾ ਕਾਰਡੀਅਕ ਅਰੈਸਟ ਕਰਾਉਂਦਾ। ਕਾਰਡੀਅਕ ਅਰੈਸਟ ਕਹਿੰਦਾ ਆਪਣਾ ਦਿਲ ਦਾ ਦੌਰਾ ਆ ਜਾਂਦਾ ਇਹਦੇ ਨਾਲ ਸਾਇਨਾਈਡ ਕਾਰਨ। ਵਿਚ ਆਰ ਦੀ ਲਾਰਜੈਸਟ ਸੈਲ ਇਨ ਬਲੱਡ ਆਫ ਅ ਮੈਮਲ, ਸਭ ਤੋਂ ਵੱਡਾ ਸੈੱਲ ਕਿਹੜਾ ਹੁੰਦਾ ਹੈ ਮੈਮਲ ਦੇ ਬਲੱਡ ਦੇ ਵਿੱਚ, ਮੋਨੋਸਾਈਟ। ਸਿੰਗਲ ਮੋਲਰ ਤੇ ਸਿੰਗਲ ਮੋਲਰ ਕੀ ਹੁੰਦੇ ਨੇ, ਥਰਡ ਮੋਲਰ। ਹਾਊ ਮੈਨੀ ਬੋਨਸ ਆਰ देयर ਇਨ ਹਿਊਮਨ ਬੋਡੀ, ਸਾਰਿਆਂ ਨੂੰ ਪਤਾ 206 ਹੱਡੀਆਂ ਹੁੰਦੀਆਂ ਨੇ। ਜਿਹੜਾ ਆਪਣਾ ਕੰਨ ਹੈ ਇਹਦੇ ਵਿੱਚ 6 ਹੱਡੀਆਂ ਹੁੰਦੀਆਂ ਨੇ। ਟੋਟਲ ਨੰਬਰ ਆਫ ਵਰਟੀਬਰੇ ਕਿੰਨੇ ਹੁੰਦੇ ਨੇ ਆਪਣੇ, 33, ਠੀਕ ਹੈ। ਨਾਓ ਟੋਟਲ ਨੰਬਰ ਆਫ ਵਰਟੀਬਰੇ ਇਨ ਹਿਊਮਨ। ਬੋਨਸ ਆਫ ਦੀ ਲਿੰਬਸ ਆਫ ਚਿਲਡਰਨ ਆਰ ਬੈਂਟ ਇਫ देयर इज अ डेफिशिएंसी ऑफ विटामिन डी, ਜੇਕਰ ਵਿਟਾਮਿਨ ਡੀ ਦੀ ਕਮੀ ਹੋ ਜੇ ਤਾਂ ਜਿਹੜੇ ਬੱਚਿਆਂ ਦੇ ਜਿਹੜੇ ਬੋਨਸ ਨੇ ਉਹ ਕੀ ਹੈ ਬੈਂਟ ਹੋਣੇ ਸ਼ੁਰੂ ਹੋ ਜਾਂਦੇ ਨੇ, ਯਾਨੀ ਕਿ ਵਿਟਾਮਿਨ ਡੀ ਕਿਤੋਂ ਮਿਲਦੀ ਹੈ, ਧੁੱਪ ਤੋਂ। ਤਾਂ ਕਰਕੇ ਨਹੀਂ ਕਹਿੰਦੇ ਮਾਲਿਸ਼ ਕਰਕੇ ਬੱਚਿਆਂ ਨੂੰ ਧੁੱਪ 'ਚ ਬਿਠਾਓ। ਦ ਮੋਸਟ ਪਾਵਰਫੁਲ ਬੋਨ ਇਨ ਦੀ ਆਪਣੀ ਬੋਡੀ ਦੇ ਸਭ ਤੋਂ ਜਿਹੜੀ ਪਾਵਰਫੁਲ ਬੋਨ ਹੈ ਉਹ ਕਿਹੜੀ, ਜਾਅ, ਯਾਨੀ ਕਿ ਆਪਣੀ ਜੋ ਜਿੱਥੇ ਆਪਣੇ ਦੰਦ ਲੱਗੇ ਹੁੰਦੇ ਨੇ ਇਹ ਆਪਣਾ ਪੂਰਾ ਜਵਾੜਾ, ਠੀਕ ਹੈ।
ਵਿਚ ਪਾਰਟ ਇਜ਼ ਟਰਾਂਸਫਾਰਮਡ ਇਨਟੂ ਦੀ ਐਲੀਫੈਂਟ ਗੈਜੈਂਟ ਦੀ ਸੈਕਿੰਡ ਪੀਸ। ਇਹ ਇੰਪੋਰਟੈਂਟ ਨਹੀਂ ਹੈ। ਲੋਕ ਜਾਂ ਡਿਫੋਰਮਿਟੀ ਦੇ ਅਨਦਰ ਨੇਮ ਆਫ ਵਿਚ ਆਫ ਡਿਜ਼ੀਜ਼ ਟੈਟਨਸ। ਜਿਹੜੀ ਲੋਕ ਜਾਂ ਡਿਫੋਰਮਿਟੀ ਹੈ ਇਹ ਦੂਜਾ ਨਾਮ ਕੀ ਇਹਦਾ ਟੈਟਨਸ। ਠੀਕ ਹੈ, ਤਾਂ ਇਹ ਸੀ ਆਪਣੇ 108 110 ਤੱਕ ਕਰ ਲੈਣੇ। ਚਲੋ ਦਾ ਸਾਇੰਸ ਰਿਲੇਟਡ ਟੂ ਦਾ ਸਟੱਡੀ ਆਫ ਟੀਥ ਨੂੰ ਕਹਿੰਦੇ ਨੇ ਓਡੋਨਟੋਲੋਜੀ। ਓਡੋਨਟੋਲੋਜੀ ਕੀ ਕਹਿੰਦੇ ਨੇ, ਦੰਦਾਂ ਦੀ ਸਟੱਡੀ ਨੂੰ। ਵੇਅਰ ਇਜ਼ ਫਲੈਟ ਬੋਨਸ। ਫਲੈਟ ਬੋਨਸ ਕਿੱਥੇ ਹੁੰਦੀ ਹੈ? ਸਿਰਫ ਆਪਣੇ ਸਕਲ ਦੇ ਵਿੱਚ ਜਿਹੜੀ ਫਲੈਟ ਬੋਨ ਪਾਈ ਜਾਂਦੀ ਹੈ। ਤੁਸੀਂ ਆਪਣੇ ਸਿਰ ਦੇ ਉੱਤੇ ਹੱਥ ਲਾ ਕੇ ਦੇਖੋ, ਆਹ ਦੇਖੋ ਫਲੈਟ ਹੈ ਨਾ, ਪੂਰੀ ਉੱਪਰ ਵਾਲੀ ਬੋਨ ਹੈ, ਇਹ ਸਕਲ ਦੇ ਵਿੱਚ ਹੀ ਪਾਈ ਜਾਂਦੀ ਹੈ। ਤੇ ਇਹ ਸੀਗੇ ਆਪਣੇ ਅੱਜ ਦੇ ਸੈਕਿੰਡ ਪਾਰਟ ਦੇ ਕੁਐਸਚਨ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਕਿਹੋ ਜਿਹੀ ਲੱਗੀ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਦੇ ਕੁਐਸਚਨ ਆਪਾਂ ਨੈਕਸਟ ਸੈਕਿੰਡ ਪਾਰਟ ਦੇ ਵਿੱਚ ਕਰਾਂਗੇ। ਤੇ ਬਾਕੀ ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋ ਜਾਓ ਤੇ ਡੇਲੀ ਕਲਾਸ ਰੈਗੂਲਰ ਟਾਈਮ 'ਤੇ ਅਟੈਂਡ ਕਰਿਆ ਕਰੋ। ਥੈਂਕ ਯੂ।